ब्रीथ थिएटर फाजिलगा की तरफ से नशे पर चोट करती एक मूवी सर्कल, जो कि साइलेंट मूवी है और यूट्यूब चैनल पर चल रही है, को रिलीज़ करा। इसमें दिखाया गया है कि किस तरह पढ़ने लिखने वाले युवा सिगरेट बीड़ी से शुरू होकर नशे की बड़ी लत में लग जाते हैं और कैसे उनको संभाला जाए। यह मूवी आज फाजिलका में समाज सेवक पूजा लुथरा सचदेवा द्वारा अरुणवंश भवन में करी गई और इस मौके क्या हुआ और उन्होंने क्या कहा, ये सब जानने के लिए हमारी पूरी कवरेज देखें। शायरी जी सुनील सचदेवा जी और जिन्हें भी साढ़े एनसी कैंडिडेट खड़ी हुई थी, मेरे के छोटे जे सदे भी किसी इतने आए हो तो मैं सब तो पहले थोड़ा सबका थैंक्स करती हूँ। और अज का जो इतने ए पी सी बनाने का मोटिव सी कि विक्रम सेतिया जी की टीम वालों एक फिल्म लॉन्च की गई थी सर्कल। सर्कल पिक्चर का मेन थीम सी कि अपनी यूथ जनरेशन नशे के विच जांदी कि है, ते उस नशे का साड़ी यूथ जनरेशन के उपर, साड़ी यंग जनरेशन के उपर की इंपैक्ट पै रहा है और इनका साड़ी सोसाइटी के भी की एडवर्स इफेक्ट पै रहा है। इस थीम के उपर मूवी है, मूवी साइलेंट मूवी है, 12 मिनट के कुछ सेकेंड की मूवी है। तो अज अज तो 5-6 दिन पहले जो है फिल्म लॉन्च किया गया सी, ते इन्ना जी इस थीम नू एक सपोर्ट की लोड़ है कि इस तरह के सोशल थीम्स को लैके मूवीज बनाना चाहते हैं। और मैनू एक अच्छा काम लग्या कि एक सोशल वर्किंग का काम भी है और दूजा की है कि साडा जिहड़ा सोसाइटी है डाइवर्ट हो रही है, माइंड डाइवर्ट हो रही है साडी यंग जनरेशन का, उन्होंने पता चले कि यह नशे की चीज है, इन्दा वे साडी यंग जनरेशन चाहती कि है, कि उनका इफेक्ट की पै रहा है साडी सोसाइटी पे, कितने ना कितने डिवेलपमेंट रुक रही है। तो उनका रीजन भी आई हुई है कि साडी यंग जनरेशन इन्नी ज्यादा अवेयर नहीं है। तो मैं अपील करा कि जिन्हें सदे अच्छे प्रेस के इतने साथी आए हैं, मैं उन्होंने भी थैंक्स करा कि वह भी छोटे जे सदे के इतने साढ़े को शामिल हुए हैं। तो मैं उन्होंने अपील करा कि वो तो वो मूवी नू अगे किया जाए प्रमोट, ताकि एज ए सोशल मैसेज छोटे छोटे अपन भी फाइनल दे सकिए और सोसाइटी के विच जिहड़े क्राइम वध रहे ने, इवेंट्स वध रहे ने, उन्हां दी कंट्रोल भी किया जा सके। ते मैं एक बार फिर इत्थे आए सारे पर्सन दा, रिस्पेक्टिव मैंबर्स दा एक बार फिर तो थैंक्स करती हूँ। जो मूवी बनाई गई है, शॉर्ट मूवी बनाई गई है, इस मूवी नू बनान दी जिहड़ी ए लोड़ है, क्यों महसूस हुई, देखो अपा मैं गल की यंग जनरेशन की और फिल्म का मेन थीम भी यंग जनरेशन लै गई है कि छोटे ने बच्चे नशा च कि फसते ने। आप पिछे हाल एक केस देखे किसी पिंड का कि 14 साल के बच्चे की नशे करके डेथ हुई है और मां का की हाल है। इसका एक रीजन यह भी है कि सरकार वादे तो कर दें, पर कि ना कि जी बेरोजगारी अपनी पढ़ी लिखी जनरेशन है उन्होंने सही एक ट्रैक नहीं मिल रहा और खाली दिमाग हमेशा शैतान का घर है। आप देखिए कि पढ़ा लिखे कौन होगा जिन्हें एक नॉलेज होगी, और एक नॉलेजेबल बंदा पढ़िया लिखा बंदा जिन्हें कोई ट्रैक ही नहीं मिल रहा तो उन्हें वास्ते रह की गया लोकल ट्रैक पर ही जाएगा। और एक बड़ा वाला रीजन है कि अपनी सोसाइटी एंड करके गलत ट्रैक पर जाती है। इस मूवी ਦੇ ਵਿੱਚ ਕਿੰਨੇ ਕਲਾਕਾਰਾਂ ਨੇ ਸਹਿਯੋਗ ਕੀਤਾ ਜੀ? ਇਹ 20 ਤੋਂ ਵੱਧ ਮੈਂਬਰਸ ਨੇ ਇਹਨਾਂ ਵਿੱਚ, ਤੇ ਇਹ ਸਾਰੇ ਮੈਂਬਰ ਇੱਥੇ ਮੌਜੂਦ ਵੀ ਨੇ ਇਸ ਟਾਈਮ। ਤੇ ਇਹ ਜਿਹੜੇ ਮੈਂਬਰ ਨੇ ਕਿਰਪਾ ਕਰਕੇ ਆ ਖੜੇ ਹੋ ਕੇ ਆਪਦਾ ਨਾਮ ਇੰਟਰੋਡਿਊਸ ਕਰਾਣਗੇ ਜੀ, ਵੀ ਕਿਸ ਦਾ ਕੀ ਪਾਰਟ ਹੈ ਜੀ? ਮੈਂ ਦੱਸਦਾ ਜੀ ਸਾਰਿਆਂ ਦਾ ਨਾਮ ਦੱਸਦਾ। ਦੇਖੋ ਜੀ ਆਪਣੀ ਫਿਲਮ 'ਚ ਜਿੰਨੇ ਵੀ ਆਰਟਿਸਟ ਹੈਗੇ ਨੇ ਮੈਂ ਸਾਰਿਆਂ ਦੇ ਨਾਮ ਤੁਹਾਨੂੰ ਦੱਸ ਦਿੰਦਾ ਹਾਂ। ਇੱਕ ਤਾਂ ਜੀ ਇਹ ਰਾਹੁਲ ਪਾਵਾ ਜੀ ਹੈਗੇ ਆ, ਇਹ ਰਾਹੁਲ ਪਾਵਾ, ये मोहित चचोरिया जी है जिन्होंने तुम पोस्टर से देख लो, ये मेन चेहरे ने जो पोस्टर के उपर है जेकर तुम पोस्टर देखो ठीक है। उस तो बाद जो आर्टिस्ट है विक्की धक्कन जो आर्टिस्ट है, अमित बिसेटिया जी ठीक है, पिछे रंजन जी है, सतीश है जी, ये अपनी टीम का राइटर है जी, स्टोरी वगैरह से काम करता है जी हमारा, और सोनू मक्कड़, और अपनी जी फिल्म है उस मेन करैक्टर है लविश लविश मोरा, और विनीत सिंह बॉम्बे तक काम करके आए जी बंदा ठीक है जी, और गीतमणि ठीक है जी। इस अलावा कुछ होर भी बंदे ने जो
ਜੋ ਕਿ ਆਏ ਨਹੀਂ ਹੈਗੇ ਇੱਕ ਹੈਰੀ ਕਾਲੂ ਹੈਗਾ ਜਿਨ੍ਹਾਂ ਨੇ ਫਿਲਮ ਨੂੰ ਡਾਇਰੈਕਟ ਕਰਨ 'ਚ ਮੇਰੀ ਮਦਦ ਕੀਤੀ ਹੈ ਮੈਂ ਵਿਕਰਮ ਸੀਗਾ ਤੁਹਾਨੂੰ ਪਤਾ ਹੀ ਬਾਕੀ ਸਾਰਾ ਠੀਕ ਹੈ ਜੀ ਕੁਝ ਬੰਦੇ ਆਏ ਨਹੀਂ ਹੈਗੇ ਕਿਉਂਕਿ ਸਾਰੀ ਬਰੀਕ ਥੀਏਟਰ ਜਿਹੜੀ ਟੀਮ ਹੈਗੀ ਹੈ ਸਾਰਿਆਂ ਨੇ ਮਿਲ ਕੇ ਇਹਦੇ ਨਾਲ ਕੰਮ ਕੀਤਾ ਹੈ ਤੁਹਾਨੂੰ ਇਹ ਮੂਵੀ ਬਣਾਉਣ ਦੀ ਜਿਹੜੀ ਭਾਵਨਾ ਹੈ ਜਾਂ ਮੂਵੀ ਬਣਾਉਣ ਦੀ ਲੋੜ ਕਿੱਥੋਂ ਆਈ ਅਤੇ ਕਿਉਂ ਤੁਹਾਨੂੰ ਲੱਗਿਆ ਵੀ ਇੱਕ ਇਸ ਤਰ੍ਹਾਂ ਦੀ ਮੂਵੀ ਦੀ ਲੋੜ ਹੈ ਦੇਖੋ ਜੀ ਨਸ਼ੇ ਦੇ ਉੱਪਰ ਨਾ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਬਣ ਚੁੱਕੀਆਂ ਨੇ ਬਟ ਸਾਡਾ ਜਿਹੜਾ ਮੋਡ ਹੈ ਨਾ ਫਿਲਮ ਦਾ ਉਹ ਸੀਗਾ ਸਾਇਲੈਂਟ ਅਸੀਂ ਸਾਇਲੈਂਟਲੀ ਕੁਛ ਮੈਸੇਜ ਦੇਣਾ ਚਾਹੁੰਦੇ ਸੀਗੇ ਸੁਸਾਇਟੀ ਨੂੰ ਔਰ ਦੂਸਰੀ ਗੱਲ ਹੈ ਫਿਲਮ ਦਾ ਨਾਮ ਹੈ ਸਰਕਲ ਜਦੋਂ ਆਪਣੇ ਜੇਕਰ ਇਹ ਜਿਹੜਾ ਨਸ਼ੇ ਦਾ ਸਰਕਲ ਹੈ ਨਾ ਉਹ ਆਪਣੇ ਆਲੇ ਦੁਆਲੇ ਹੀ ਹੁੰਦਾ ਮੰਨ ਲਓ ਆਪਾਂ ਨਸ਼ਾ ਨਹੀਂ ਕਰਦੇ ਨਾ ਤਾਂ ਆਪਣੀ ਰਿਸ਼ਤੇਦਾਰੀ 'ਚ ਕੋਈ ਆਪਣਾ ਭਰਾ ਠੀਕ ਹੈ ਕੋਈ ਆਪਣਾ ਫਾਦਰ ਕੋਈ ਵੀ ਬੰਦਾ ਉਹ ਆਪਣੇ ਰਿਲੇਟਿਵ ਦੇ ਵਿੱਚ ਹੁੰਦਾ ਜਿਹੜਾ ਨਸ਼ਾ ਕਰਦਾ ਹੁੰਦਾ ਠੀਕ ਹੈ ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਉਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਸਾਨੂੰ ਇਹ ਫਿਲਮ ਬਣਾਉਣ ਦੀ ਜਿਹੜੀ ਲੋੜ ਪਈ ਤੁਸੀਂ ਇਹ ਜਿਹੜੀ ਮੂਵੀ ਬਣਾਈ ਇਹ ਮੂਵੀ ਬਣਾਉਣ ਦਾ ਲਗਭਗ ਤੁਹਾਡਾ ਕਿੰਨਾ ਖਰਚਾ ਆਇਆ ਤੇ ਕਿਹੜੇ ਏਰੀਆ ਦੇ ਵਿੱਚ ਮੂਵੀ ਬਣੀ ਇਹ ਫਿਲਮ ਬਣਾਉਣ ਦੇ ਜੀ ਸਾਡਾ ਘੱਟੋ ਘੱਟ 10,000 ਰੁਪਏ ਲੱਗੇ ਠੀਕ ਹੈ ਜੀ ਤੇ ਜਿਹੜੀ ਇਹ ਸ਼ੂਟ ਕੀਤੀ ਹੈ ਇੱਕ ਤਾਂ ਜੀ ਸ਼ਮਸ਼ਾਬਾਦ ਪਿੰਡ ਹੈ ਠੀਕ ਹੈ ਉੱਥੇ ਸ਼ੂਟ ਕੀਤੀ ਹੈ ਦੂਸਰੀ ਆਪਣਾ ਸੈਨੀਆ ਰੋਡ ਹੈਗਾ ਸੈਨੀਆ ਰੋਡ ਤੇ ਉੱਥੇ ਸ਼ੂਟ ਕੀਤੀ ਹੈ ਤੁਸੀਂ ਇੱਕ ਯੁਵਾ ਫਾਜ਼ਿਲਕਾ ਦੇ ਯੁਵਾ ਨੂੰ ਕੀ ਮੈਸੇਜ ਦਿੰਦੇ ਹੋ ਨਸ਼ਿਆਂ ਦੇ ਪ੍ਰਤੀ ਨਸ਼ਿਆਂ ਦੇ ਪ੍ਰਤੀ ਮੈਸੇਜ ਤਾਂ ਜੀ ਆ ਹੀ ਹੈ ਜੀ ਦੇਖੋ ਜੀ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈਗੀ ਹੈ ਜਿਹੜੀ ਘਰ ਬਰਬਾਦ ਕਰਦੀ ਹੈ ਔਰ ਮੈਸੇਜ ਇਹ ਹੀ ਹੈਗਾ ਵੀ ਨਸ਼ੇ ਨੂੰ ਨਾ ਕਰੋ ਕਿਉਂਕਿ ਦੇਖੋ ਸਾਰਿਆਂ ਨੂੰ ਪਤਾ ਹੈ ਸਾਈਡ ਇਫੈਕਟ ਕੀ ਹੈਗੇ ਨੇ ਕੋਈ ਕਿੱਦਾਂ ਦਾ ਨਸ਼ਾ ਕਰਦਾ ਕੋਈ ਕਿੱਦਾਂ ਦਾ ਨਸ਼ਾ ਕਰਦਾ ਹੈ ਕਿਸੇ ਦੀ ਆਪਦੀ ਸਿਚੁਏਸ਼ਨ ਹੁੰਦੀ ਹੈ ਹਰ ਇੱਕ ਬੰਦੇ ਦੀ ਨਾ ਆਪਦੀ ਇੱਕ ਪਰਸਨਲ ਲਾਈਫ ਹੁੰਦੀ ਹੈ ਆਪਾਂ ਤਾਂ ਇੱਕ ਮੈਸੇਜ ਦੇ ਸਕਦੇ ਹਾਂ ਬਾਕੀ ਦਾ ਬੰਦਾ ਆਪਣੇ ਆਪ ਨੂੰ ਖੁਦ ਹੀ ਸੁਧਾਰ ਸਕਦਾ ਹੈ ਸਾਡਾ ਮਕਸਦ ਸੀ ਫਿਲਮ ਬਣਾਉਣਾ ਅਸੀਂ ਫਿਲਮ ਬਣਾ ਕੇ ਲੋਕਾਂ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਜਦੋਂ ਇਹ ਫਿਲਮ ਦੇਖੋਗੇ ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਜਾਏਗਾ ਔਰ ਯੂਥ ਨੂੰ ਵੀ ਆਪੇ ਪਤਾ ਲੱਗ ਜਾਏਗਾ ਕਿ ਹਾਂ ਇਹ ਹੀ ਸਰਕਲ ਹੈਗਾ ਨਾ ਵੀ ਚੱਲਦਾ ਜਿਹੜੇ ਜਿਨ੍ਹਾਂ ਨੂੰ ਵੀ ਵੇਖਣੀ ਚਾਹੁੰਦੇ ਨੇ ਉਹ ਮੂਵੀ ਕਿੱਥੇ ਵੇਖਣ ਤੇ ਕਿਸ ਤਰ੍ਹਾਂ ਵੇਖਣ ਇਹ ਫਿਲਮ ਦੇਖੋ ਜੀ ਆਪਣੇ ਯੂਟਿਊਬ ਚੈਨਲ ਹੈ ਬ੍ਰੀਥ ਥੀਏਟਰ ਮੈਂ ਤਾਂ ਨਾਮ ਤੁਹਾਨੂੰ ਦੱਸ ਦਿੰਦਾ ਸਪੈਲਿੰਗ ਦੱਸ ਦਿੰਦਾ ਬ੍ਰੀਥ ਥੀਏਟਰ ਦੇ ਬੀ ਆਰ ਈ ਏ ਟੀ ਐਚ ਈ ਬ੍ਰੀਥ ਟੀ ਐਚ ਈ ਏ ਟੀ ਆਰ ਈ ਥੀਏਟਰ ਬ੍ਰੀਥ ਥੀਏਟਰ ਤੁਸੀਂ ਯੂਟਿਊਬ ਦੇ ਉੱਪਰ ਸਰਚ ਕਰੋਗੇ ਤਾਂ ਇੱਕ ਚੈਨਲ ਆਊਗਾ ਉੱਥੇ ਇਹ ਫਿਲਮ ਰਿਲੀਜ਼ ਹੋਊਗੀ ਤੇ ਹੁਣੇ ਰਿਲੀਜ਼ ਹੋਊਗੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਵੱਲੋਂ ਕਿਸ ਇਸ ਤਰ੍ਹਾਂ ਦੀ ਮੂਵੀਜ਼ ਬਣਾਈਆਂ ਜਾਣਗੀਆਂ ਸਰ ਦੇਖੋ ਜੀ ਇਸ ਤਰ੍ਹਾਂ ਦੀਆਂ ਮੂਵੀਆਂ ਅਸੀਂ ਹਾਂ ਸੋਸ਼ਲ ਕੰਮ ਅਸੀਂ ਕਰਦੇ ਹਾਂ ਬਟ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਆਰਟਿਸਟ ਹੈਗੇ ਹਾਂ ਅਸੀਂ ਸਾਰੀ ਜ਼ਿੰਦਗੀ ਜਿਹੜਾ ਨਾ ਸੋਸ਼ਲ ਕੰਮ ਨਹੀਂ ਕਰ ਸਕਦੇ ਅਸੀਂ ਇੱਕ ਵੀ ਸਮਝ ਲਓ ਥੀਏਟਰ ਚਲਾਉਂਦੇ ਹਾਂ ਸਾਡਾ ਕੰਮ ਹੈ ਵੀ ਲੋਕਾਂ ਸਾਹਮਣੇ ਨਾ ਚੰਗੀਆਂ ਚੀਜ਼ਾਂ ਨੂੰ ਰੱਖਣਾ ਤਾਂ ਹੈ ਹੀ ਬਸ ਅਸੀਂ ਇੱਕ ਆਰਟਿਸਟ ਵੀ ਹੈਗੇ ਇੱਕ ਐਕਟਰ ਵੀ ਹੈਗੇ ਹਾਂ ਸਾਡਾ ਇੱਕ ਥੀਏਟਰ ਗਰੁੱਪ ਹੈਗਾ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਿੱਦਾਂ ਦਾ ਵੀ ਕੰਮ ਮਿਲੇਗਾ ਨਾ ਕਿਉਂਕਿ ਇੱਕ ਐਕਟਰ ਨੂੰ ਆਪਦੀ ਐਕਟਿੰਗ ਦਿਖਾਉਣ ਵਾਸਤੇ ਕੋਈ ਵੀ ਕੰਮ ਮਿਲੇਗਾ ਤਾਂ ਉਹ ਕਰੇਗਾ ਅਸੀਂ ਉਹੀ ਕਹਿ ਰਹੇ ਹਾਂ ਵੀ ਮੈਂ ਸਾਰੇ ਸੋਸ਼ਲ ਕੰਮਾਂ ਦੀ ਗਰੰਟੀ ਨਹੀਂ ਦਿੰਦਾ ਕੁਝ ਇਹੋ ਜਿਹੇ ਵੀ ਹੋਣਗੇ ਜਿਹੜੇ ਸਮਾਜ 'ਚ ਕਿਉਂਕਿ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ ਕੁਝ ਲੋਕਾਂ ਨੂੰ ਪਸੰਦ ਆਉਂਦੀਆਂ ਨੇ ਕੁਝ ਨਹੀਂ ਆਉਂਦੀਆਂ ਪਰ ਉਹਦੇ 'ਚ ਆਰਟਿਸਟ ਤਾਂ ਕੋਈ ਕਸੂਰ ਨਹੀਂ ਹੁੰਦਾ ਕੋਈ ਸਟੋਰੀ ਇੱਦਾਂ ਦੀ ਹੁੰਦੀ ਕੋਈ ਕੁਛ ਹੁੰਦਾ ਅੱਜ ਜੋ ਮੂਵੀ ਰਿਲੀਜ਼ ਕਰ ਰਹੇ ਹੋ ਇਸ ਵਿੱਚ ਤੁਹਾਨੂੰ ਕਿਸ ਕਿਸ ਦਾ ਸਹਿਯੋਗ ਮਿਲਿਆ ਜੀ ਸੰਜੋਗ ਜੀ ਮੈਡਮ ਪੂਜਾ ਲੂਥਰਾ ਜੀ ਦਾ ਮੇਨ ਸੰਜੋਗ ਹੈਗਾ ਜੀ ਦੂਜਾ ਇਹਨਾਂ ਦੇ ਹਸਬੈਂਡ ਬੈਠੇ ਆ ਜੀ ਠੀਕ ਹੈ ਜੀ ਇਹਨਾਂ ਨੇ ਫੁੱਲ ਸਪੋਰਟ ਕੀਤੀ ਜੀ ਆਪਾਂ ਨੂੰ ਫਿਲਮ ਲਾਂਚਿੰਗ ਦੇ ਵਿੱਚ ਇਸ ਕਰਕੇ ਮੈਂ ਇਹਨਾਂ ਦਾ ਸਪੈਸ਼ਲੀ ਥੈਂਕਸ ਕਰ ਰਿਹਾ ਮੈਡਮ ਪੂਜਾ ਲੂਥਰਾ ਜੀ ਦਾ ਔਰ ਅਜੇ ਸਰ ਦਾ ਕਿਉਂਕਿ ਇਹਨਾਂ ਨੇ ਸਾਡੀ ਬੜੀ ਹੈਲਪ ਕੀਤੀ ਹੈ ਇਸ ਫਿਲਮ ਨੂੰ ਲਾਂਚ ਕਰਨ ਦੇ ਵਿੱਚ ਇਹ ਹੁਣ ਲਾਂਚ ਕੀਤੀ ਜਾ ਰਹੀ ਹਾਂਜੀ ਹੁਣ ਲਾਂਚ ਕਰਨ ਲੱਗੇ ਹਾਂਜੀ ਹਾਂਜੀ ਬਸ 5 ਮਿੰਟਾਂ ਚ ਆਪਾਂ ਤੁਹਾਡੇ ਸਵਾਲ ਜਵਾਬ ਜਿਹੜੇ ਹੀ ਖਤਮ ਹੁੰਦੇ ਨੇ ਆਪਾਂ ਫਿਲਮ ਰਿਲੀਜ਼ ਕਰ ਦਿਆਂਗੇ ਮੇਰਾ ਕੁਐਸਚਨ ਮੈਡਮ ਜੀ ਸਾਡੀ ਸੋਸਾਇਟੀ ਨੂੰ ਬੈਨੀਫਿਟ ਹੋ ਸਕਦਾ ਹੈ ਸਾਡੀ ਸੋਸਾਇਟੀ ਸਹੀ ਰਸਤੇ ਤੇ ਚੱਲ ਸਕਦੀ ਹੈ ਤੇ ਡਿਵੈਲਪਮੈਂਟ ਵਿੱਚ ਹੈਲਪ ਕਰ ਸਕਦੀ ਹੈ ਤਾਂ ਮੈਂ ਇਹਨਾਂ ਦੇ ਨਾਲ ਹੀ ਦੱਸਣ ਨੂੰ ਕਰਦੀ ਰਵਾਂਗੀ ਥੈਂਕ ਯੂ
न्यूज चैनल देखने वाले सभी दर्शकों से हम अपील करते हैं कि एबीएन न्यूज चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।